ਭਾਵੇਂ ਕੇਂਦਰ ਅਤੇ ਸੂਬਾ ਸਰਕਾਰਾਂ ਇਹ ਦਾਅਵੇ ਕਰ ਰਹੀਆਂ ਹਨ ਕਿ ਗਰੀਬੀ ਅਤੇ ਲੋੜਵੰਦ ਲੋਕਾਂ ਨੂੰ ਵੱਖ ਵੱਖ ਸਕੀਮਾਂ ਤਹਿਤ ਮਦਦ ਕੀਤੀ ਜਾ ਰਹੀ ਹੈ, ਲੇਕਿਨ ਜ਼ਮੀਨੀ ਹਕੀਕਤ ਕੁਝ ਹੋਰ ਹੀ ਕਈ ਵਾਰ ਸਾਹਮਣੇ ਆਉਂਦੀ ਹੈ। ਐਸਾ ਹੀ ਮਾਮਲਾ ਸਾਹਮਣੇ ਆਇਆ ਹੈ ਭਾਰਤ ਪਾਕਿਸਤਾਨ ਸਰਹੱਦ 'ਤੇ ਵਸੇ ਪਿੰਡ ਡੇਰਾ ਬਾਬਾ ਨਾਨਕ ਇਲਾਕੇ ਦੇ ਰਾਵੀ ਦਰਿਆ ਦੇ ਉਸ ਪਾਰ ਭਾਰਤ ਦੇ ਆਖਰੀ ਪਿੰਡ 'ਚ ਰਹਿ ਰਹੀ ਇੱਕ ਬਜ਼ੁਰਗ ਮਾਤਾ ਦਾ ਪਰਿਵਾਰ ਇੱਕ ਤਰਸਯੋਗ ਹਾਲਤ ਵਿੱਚ ਰਹਿ ਰਿਹਾ ਹੈ ਅਤੇ ਹਾਲਾਤ ਇਹ ਹਨ ਕਿ ਘਰ ਕੱਚਾ ਅਤੇ ਘਰ 'ਚ ਰਾਸ਼ਨ ਅਤੇ ਇੱਥੋਂ ਤੱਕ ਕੋਈ ਗੈਸ ਚੁੱਲ੍ਹਾ ਨਹੀਂ ਅਤੇ ਇਸ ਲੋੜਵੰਦ ਪਰਿਵਾਰ ਦੀ ਸਾਰ ਸਰਕਾਰ ਜਾਂ ਪ੍ਰਸ਼ਾਸਨ ਨੇ ਤਾਂ ਲਈ ਹੀ ਨਹੀਂ, ਬਲਕਿ ਡੇਰਾ ਬਾਬਾ ਨਾਨਕ ਕਸਬੇ ਅਤੇ ਨਜ਼ਦੀਕ ਪਿੰਡਾਂ 'ਤੇ ਰਹਿਣ ਵਾਲੇ ਨੌਜਵਾਨਾਂ ਵੱਲੋਂ ਬਣਾਈ ਗਈ ਯੂਥ ਪਾਵਰ ਸੰਸਥਾ ਇਸ ਪਰਿਵਾਰ ਦੀ ਮਦਦ ਲਈ ਅੱਗੇ ਆਈ। ਉੱਥੇ ਇਸ ਪਰਿਵਾਰ ਦੀ ਪਹਿਲ ਦੇ ਆਧਾਰ 'ਤੇ ਮੁੱਖ ਮੰਗ ਗੈਸ ਸਿਲੰਡਰ ਚੁੱਲ੍ਹਾ ਅਤੇ ਪਰਿਵਾਰ ਨੂੰ ਭੁੱਖ ਮਿਟਾਉਣ ਲਈ ਰਾਸ਼ਨ ਦੀ ਮਦਦ ਕੀਤੀ ਗਈ। ਉੱਥੇ ਹੀ ਨੌਜਵਾਨਾਂ ਦੀ ਸੰਸਥਾ ਦੇ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਐਸੇ ਪਰਿਵਾਰਾਂ ਦੀ ਮਦਦ ਪਹਿਲਾਂ ਵੀ ਕੀਤੀ ਜਾਂਦੀ ਹੈ। ਉੱਥੇ ਬਜ਼ੁਰਗ ਮਾਤਾ ਨੇ ਵੀ ਸਰਕਾਰ ਕੋਲੋਂ ਕੱਚੇ ਘਰ ਨੂੰ ਪੱਕੇ ਕਰਨ ਦੀ ਅਪੀਲ ਕੀਤੀ ਅਤੇ ਮਦਦ ਕਰਨ ਵਾਲੇ ਨੌਜਵਾਨਾਂ ਦਾ ਧੰਨਵਾਦ ਕੀਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ, ਲਾਈਵ ਭਾਰਤ। ਫਿਰ ਜੋ ਫੈਸਲਾ ਲਿਆ ਗਿਆ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇਗੀ, ਸੋ ਅੱਜ ਭਾਈ ਪਰਮਜੀਤ ਸਿੰਘ ਜੀ ਕੋਟਲੀ ਸੂਰਤਮਲੀ ਜੋ ਦੁਬਈ ਵਿੱਚ ਰਹਿੰਦੇ ਨੇ ਅਤੇ ਉਹਨਾਂ ਵੱਲੋਂ ਰਾਸ਼ਨ ਦੀ ਸੇਵਾ ਕੀਤੀ ਗਈ ਹੈ ਅਤੇ ਰਾਜਾ ਉਦੋਵਾਲੀਆ ਜੀ ਅਤੇ ਹਰਪ੍ਰੀਤ ਸਿੰਘ ਜੀ ਜੋ ਬਹੁਤ ਹਰ ਸੇਵਾਵਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਉਹਨਾਂ ਵੱਲੋਂ ਗੈਸ ਸਿਲੰਡਰ ਅਤੇ ਚੁੱਲ੍ਹੇ ਦੀ ਸੇਵਾ ਕੀਤੀ ਗਈ ਹੈ। ਸੋ ਯੂਥ ਪਾਵਰ ਗਰੁੱਪ ਤਾਂ ਲਗਭਗ ਬਹੁਤ ਸਾਰੇ ਪਰਿਵਾਰਾਂ ਦੇ ਨਾਲ ਜੁੜਿਆ ਹੋਇਆ ਹੈ, ਬਹੁਤ ਸਾਰੇ ਪਰਿਵਾਰਾਂ ਦਾ ਕੁਛ ਪੈਸੇ ਦੇ ਤੌਰ 'ਤੇ ਕੁਛ ਜਾਂ ਮਤਲਬ ਹੋਰ ਸੇਵਾਵਾਂ ਦੇ ਤੌਰ 'ਤੇ ਜਿਹੜੀ ਮਦਦ ਕਰ ਰਿਹਾ ਹੈ। ਸੋ ਮੈਂ ਬੇਨਤੀ ਕਰਾਂਗਾ, ਸੇਵਾ ਸੁਸਾਇਟੀਆਂ ਤਾਂ ਚਲੋ ਕਰਦੀਆਂ ਹੀ ਨੇ, ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਕਿ ਇਹਨਾਂ ਪਰਿਵਾਰਾਂ ਨੂੰ ਵੇਖੇ, ਇਹਨਾਂ ਪਰਿਵਾਰਾਂ ਦੀ ਜੋ ਜੁੱਬਾਂ ਦੀ ਮਦਦ ਹੈ ਉਹ ਕਰਨੀ ਚਾਹੀਦੀ ਹੈ। ਪੱਕੇ ਮਕਾਨ ਦਾ ਝੂਠੇ ਵਾਅਦੇ ਤਾਂ ਨਹੀਂ ਕਰਨੇ ਚਾਹੀਦੇ, ਵੇਖੋ ਪੱਕੇ ਮਕਾਨ ਬਣਨੇ ਚਾਹੀਦੇ ਨੇ, ਹੁਣ ਸੰਨ 47 ਵਾਲੇ ਹਾਲ ਬਣੇ ਪਏ ਨੇ ਇੱਥੇ। ਸੋ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਪਰਿਵਾਰਾਂ ਨੂੰ ਵੱਧ ਤੋਂ ਵੱਧ ਜੋ ਵੀ ਪੱਕੇ ਮਕਾਨ ਦੇਵੇ, ਰਾਸ਼ਨ ਦੇ ਖਰਚੇ ਕਾਰਡ ਕੂਡ ਆ ਕੇ ਬਣਵਾਵੇਂ, ਜੇ ਵੀ ਜੋ ਵੀ ਸਰਕਾਰਾਂ ਸਹੂਲਤਾਂ ਦਿੰਦੀਆਂ ਨੇ ਇਹਨਾਂ ਪਰਿਵਾਰਾਂ ਨੂੰ ਵੀ ਮਿਲਣੀਆਂ ਚਾਹੀਦੀਆਂ, ਅਸਲ ਵਿੱਚ ਜ਼ਮੀਨੀ ਤੌਰ 'ਤੇ ਵੀ ਜਾਂਚ ਹੋਣੀ ਚਾਹੀਦੀ ਹੈ। ਸੋ ਮੈਂ ਇਹੀ ਬੇਨਤੀ ਕਰਾਂਗਾ, ਧੰਨਵਾਦ ਉਹਦਾ ਕਰਨੀ ਆ, ਹਰ ਇੱਕ ਚੀਜ਼ ਦੇ ਕੇ ਗਏ ਜੇ ਉਹਦਾ ਧੰਨਵਾਦ ਕਰਨੀ, ਗੈਸ ਦੇ ਕੇ ਗਏ ਉਹਨਾਂ ਦਾ ਧੰਨਵਾਦ ਕਰਨੀ ਆ। ਨਾ ਜੀ ਨਾ, ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਤੁਸੀਂ? ਸੁਣਦੇ ਸਾਡੇ ਗਰੀਬਾਂ ਨੇ ਕਹਿਣਾ ਸੁਣਦੇ ਕੀ, ਸਰਕਾਰ ਨੂੰ ਕੀ ਮੰਗੀ ਕਰਨੀ ਚਾਹੁੰਦੇ ਜੀ, ਦੱਸੋ ਤੁਸੀਂ ਕੀ? ਅਸੀਂ ਆਨੇ ਕੋਠੇ ਪਾਓ ਪੱਕੇ। ਹਾਂਜੀ ਹਾਂ ਹਾਂਜੀ, ਸਾਡੀ ਜ਼ਿੰਦਗੀ ਸਵਾਲੀ ਜਾਵੇ। ਹਾਂਜੀ ਹਾਂਜੀ, ਜਦੋਂ ਪਾਣੀ ਧਾਨੀ ਆਉਂਦਾ ਵਾ ਉਦੋਂ ਡੁੱਬਣੇ, ਉਦੋਂ ਕੋਈ ਨਾ ਪੁੱਛਦਾ, ਮੁੜ ਕੇ ਆਉਂਦੇ ਵੋਟਾਂ ਪਾਓ ਵੋਟਾਂ ਪਾਓ। ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਅੱਜ ਇੱਕ ਨੀਡੀ ਪਰਿਵਾਰ ਹੈ ਰਾਵੀ ਦਰਿਆ ਤੋਂ ਤਕਰੀਬਨ ਉਸ ਪਾਰ ਦਾ ਜਿਹੜਾ ਇਹ ਪਰਿਵਾਰ ਹੈ ਵਾਕਈ ਤਰਸਯੋਗ ਹਾਲਤ ਵਿੱਚ ਬੈਠਾ ਹੋਇਆ ਸੀ, ਔਰ ਇਹਨਾਂ ਨੇ ਅੱਜ ਗੈਸ ਸਿਲੰਡਰ ਔਰ ਕੁਛ ਰਾਸ਼ਨ ਦਾ ਸਮਾਨ ਜਿਹੜਾ ਇਹਨਾਂ ਨੂੰ ਡੋਨੇਟ ਕੀਤਾ। ਸੋ ਅਸੀਂ ਨਜ਼ਦੀਕੀ ਪਿੰਡ ਵਾਸੀ ਹਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਔਰ ਇੱਕ ਅਪੀਲ ਸਾਰੇ ਸਮਾਜ ਅਤੇ ਸਾਡੀ ਸਰਕਾਰ ਨੂੰ ਕਰਨਾ ਚਾਹਾਂਗੇ ਕਿ ਜਿੰਨੇ ਵੀ ਅਸੀਂ ਕਾਗਜ਼ੀ ਤੌਰ 'ਤੇ ਤਾਂ ਬਹੁਤ ਸਕੀਮਾਂ ਕੱਢ ਦਿੰਦੇ ਹਾਂ ਗਰੀਬ ਪਰਿਵਾਰ ਦੇ ਲਈ, ਪਰ ਤੁਸੀਂ ਦੇਖ ਸਕਦੇ ਹੋ ਕਿ ਇਸ ਪਰਿਵਾਰ ਦੇ ਕਿੰਨੇ ਤਰਸਯੋਗ ਹਾਲਾਤ ਨੇ। ਸੋ ਇਹੋ ਜਿਹੜੇ ਕੰਮ ਆ ਸਾਡੀਆਂ ਗੌਰਮੈਂਟਸ ਨੂੰ ਕਰਨੇ ਚਾਹੀਦੇ ਆ, ਪਰ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਆ ਸਾਡੇ ਯੂਥ ਦਾ, ਡੇਰਾ ਬਾਬਾ ਨਾਨਕ ਦਾ। ਸੋ ਅਸੀਂ ਇੱਕ ਵਾਰੀ ਫਿਰ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਔਰ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਕੇਵਲ ਕਾਗਜ਼ੀ ਪੰਨਿਆਂ 'ਤੇ ਸਾਡੀਆਂ ਸਕੀਮਾਂ ਨਾ ਰਹਿ ਜਾਣ, ਕਿਰਪਾ ਕਰਕੇ ਉਹਦੀ ਗਰਾਊਂਡ ਰਿਐਲਿਟੀ ਚੈੱਕ ਜ਼ਰੂਰ ਕਰਨੀ ਚਾਹੀਦੀ ਆ ਕਿ ਇਹ ਵਾਕਈ ਇਹ ਚੀਜ਼ਾਂ ਜਿਹੜੀਆਂ ਚੈੱਕ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਸੋ ਇੱਕ ਜਿਹੜੀ ਇਸ ਪਰਿਵਾਰ ਦੇ ਵਿੱਚ ਅਸੀਂ ਪਰਸਨਲੀ ਇੱਕ ਚੀਜ਼ ਨੋਟ ਕੀਤੀ ਆ ਕਿ ਇਹਨਾਂ ਦਾ ਇੱਕ ਬੇਟਾ ਆ ਜੋ ਮੈਡੀਕਲੀ ਤੌਰ 'ਤੇ ਆਈ ਥਿੰਕ ਟੀਬੀ ਦੀ ਬਿਮਾਰੀ ਨਾਲ ਜੂਝ ਰਿਹਾ ਆ, ਔਰ ਇੱਥੇ ਨੇੜੇ ਤੇੜੇ ਕੋਈ ਵੀ ਫੈਸਿਲਿਟੀ ਨਹੀਂ ਹੈਗੀ, ਕੋਈ ਡਾਕਟਰ ਫੈਸਿਲਿਟੀ ਨਹੀਂ ਹੈਗੀ, ਕੋਈ ਸਕੂਲ ਨਹੀਂ ਹੈਗਾ, ਜਾਂ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਜ਼ਰੂਰੀ ਹੈ ਕਿਉਂਕਿ ਇਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਰਾਵੀ ਤੋਂ ਪਾਰ ਹਾਂ ਅਤੇ ਅਸੀਂ ਭਾਰਤ ਦੇ ਨਾਗਰਿਕ ਨਹੀਂ ਹੈਗੇ। ਸੋ ਇਹੋ ਜਿਹੀਆਂ ਚੀਜ਼ਾਂ ਜਾਂ ਇਹੋ ਜਿਹਾ ਵਿਕਤਰਾ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਰਾਵੀ ਤੋਂ ਪਾਰ ਹਾਂ, ਅਤੇ ਇਹੋ ਜਿਹੜੀਆਂ ਪੋਲਿਸੀ ਇੰਪਲੀਮੈਂਟੇਸ਼ਨ ਹੈ ਇਹ ਬਹੁਤ ਘੱਟ ਆ ਇੱਥੇ। ਸੋ ਗੌਰਮੈਂਟ ਨੂੰ ਸਾਡੇ ਜ਼ਰੀਏ ਇਸ ਜਿਹੜਾ ਯੂਥ ਕਲੱਬ ਆ ਇਹਨਾਂ ਦੇ ਜ਼ਰੀਏ ਇਹ ਧਿਆਨ 'ਚ ਲਿਆਉਣਾ ਚਾਹੀਦਾ ਆ, ਇਹ ਜਿੰਨੇ ਵੀ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦੇ DC ਸਾਹਿਬਾਨ ਆ ਉਹ ਕਿਰਪਾ ਕਰਕੇ ਇਹ ਚੀਜ਼ ਜ਼ਰੂਰ ਨੋਟ ਕਰਨ ਕਿ ਇਹਨਾਂ ਸਾਡੇ ਯੂਥ ਕਲੱਬ ਨੂੰ ਇਹ ਚੀਜ਼ ਉਹਨਾਂ ਦੇ ਸਾਹਮਣੇ ਆਈ ਅਤੇ ਉਹਨਾਂ ਨੇ ਵਿਦਇਨ 1 ਮੰਥ ਦੇ ਵਿੱਚ ਆਪਣਾ ਕੁਲੈਕਸ਼ਨ ਕਰਕੇ ਇਹਨਾਂ ਨੂੰ ਚੀਜ਼ਾਂ ਡੋਨੇਟ ਕੀਤੀਆਂ। ਸੋ ਗਵਰਨਮੈਂਟ ਨੂੰ ਚਾਹੀਦਾ ਆ ਕਿ ਗਰਾਊਂਡ ਰਿਐਲਿਟੀ ਚੈੱਕ ਕਰਨ, ਅਤੇ ਹੋਰ ਵੀ ਜਿੰਨੇ ਸਮਾਜ ਸੇਵੀ ਹੈ ਸਿਰਫ ਆਪਣੀਆਂ ਫੋਟੋਗ੍ਰਾਫ ਦੇ ਲਈ ਜਾਂ ਫਿਰ ਸ਼ੋਸ਼ੇਬਾਜ਼ੀ ਲਈ ਇਹ ਚੀਜ਼ਾਂ ਨਾ ਕਰਨ, ਔਰ ਵਾਕਈ ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਆ ਉਹਨੂੰ ਉਸ ਤੱਕ ਪਹੁੰਚਾਇਆ ਜਾਏ।
मेडिकॉम आयुर्वेदिक सेंटर। यहाँ पर आपको मिलेगा हर मुश्किल का हल, जैसे कि मर्दाना कमजोरी, औरतों और पुरुषों के गुप्त रोग, बे औलाद, फालतू चर्बी, बढ़ा हुआ पेट, घटाएं, बवासीर, और आपको मिलेगी हर प्रकार की आयुर्वेदिक दवाइयाँ। मेडिकॉम आयुर्वेदिक सेंटर, दीप कॉम्प्लेक्स ऑपोजिट दुआबा शोरूम, कोट रोड, अमृतसर। रोजाना मिल 6 बजे तक।